4 तरीक 2022 नूं, 4 अगस्त 2022 नूं द कॉर मूवमेंट इंस्टाग्राम ते एक पेज आ जिन्हां दी संस्था इंस्टाग्राम टिकटॉक ते एक वीडियो वायरल हुंदी है एक 32 साला मनदीप कौर दी जो कि न्यूयॉर्क दे रिचमंड शहर विच रहिंदी सीगी। पिछों यूपी तो बिलोंग करदे ने। इत्थे ओह वीडियो पब्लिश करदी है जिथे बैठ के ओह ये गल्लबात कहिंदी आ कि मैं मरन जा रही हाँ, मैनूं सहुरे परिवार वल्लों ते मेरे हसबेंड वल्लों टॉर्चर किया जा रहा पिछले 8 सालों तो। मैं हर रोज़ कुट नहीं सह सकती ते हुण होर होणियां जिहड़ियां भी गल्लां कहियां। पहलां आपां वीडियो देखदे हां ते उस तो बाद वीडियो देखण तो पहलां उस तो पहलां पहलां सारी पंजाबी कम्यूनिटी विच एक लहर फट जांदी है। वीडियो वायरल हो जांदी आ भी इस कुड़ी नूं बचाया जावे, पर जदों तक इह गल सामणे आउंदी है तां पता लगदा मनदीप कौर ऑलरेडी आपदे आप नूं गल 'च चुन्नी पा के फाहा लै चुकी आ। पर असल सच्चाई उहदी डैथ कदों हुई सी पहला आप वीडियो देखते हैं फिर आप गलबात करते हैं। ये मनदीप कौर की वीडियो जी उसने मरण तो पहला आपकी शूट की थी। मैं रियल च बहुत दुखी हाँ। 8 साल हो गए मैं अपना बेस्ट ट्राई किया, कुछ नहीं खाती जाती। रोज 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 नहीं कुछ खाती जाती। 8 सालों तो मैं इनू यदि कुट नू सारा कुछ बर्दाश्त करन दई सी कि चल कोई नहीं एक दिन सुधर जाऊगा एक दिन सुधर जाऊगा, पर नहीं। 8 सालों तो मैनू मारन दिया। एक्स्ट्रा मैरिटल अफेयर एदे इनिया जनानिया दे नाल। पहला 2.5 साल उथे रहे, उथे भी यही कंजर खाना रहा, कदे अंजलि नाल, कदे पूजा नाल, कदे मीना नाल। चलो कोई गल नहीं है ना, वैसे आपा इत्थे आ गए। इत्थे आके मैनू रोज मारना शराब पी के या बिना पीते मारना, उपरों दूजी जनानी दे नाल रहना। मैनू 5 दिन ने ट्रक दे विच किडनैप रखिया, मैनू बहुत मारिया। एंड च मेरे डैडी ने सोचा कि चल कुछ पुलिस केस वगैरह कर दो, ओ होया। उस तो बाद विच ओदो मैनू हाथ जोड़न लग गया कि मैनू बचा ला, मैं बचा लिया। मैं सारा कुछ सही करन दी कोशिश कीती, पर मेरी सास ते सौरा कुछ भी ठीक नहीं होन देंदे। उन्हां नू पता आ, ओ उथो आई डोंट नो मेरे डेरे दा कोई आ जो भी है ना, सारिआं नू रब देखूगा। मैं नहीं किसे नू भी कुछ कहिंदी, पर सारिआं नू रब देखूगा क्योंकि मैनू ते मजबूर कर दित्ता तुसीं सारिआं ने मिल के। मैनू मेरे बच्चे छड्ड के जाणे पैंदे आ। आ इह डेरे नू चुगलियां लाउंदी रहिंदी, डैडी प्लीज एक दिन इन्हू बिठा के ना अपनी सारी हिस्ट्री सुना दो क्योंकि अपनी माड़ी हिस्ट्री आ, इन्हां दी तो कुछ है ही नहीं दुनिया दी सारिआं दी, है ना। होर कुछ नहीं है या बस जो भी गलत है असी हाँ, बस दुनिया में सारी बहुत चंगी आ, आप ही गलत आ डैडी, मैं ही गलत आ। आए दिन इन्हू उंगला लाउंदी रहिंदी, इहदे आ हो गया पिछे, इहदे घर ओह इदां बैठी हुई आ 24 आवर एक दूरबीन ला के कि मेरे घर च की हुंदा ते इहनू दस्सा, ते इह उहनू लामे मारूगा, फिर दोनों लड़ूगे, फिर ओह मैनू मारू कुटूगा, ते मेरी जिंदगी इदां ही चलदी रहूगी। रोज रोज मार ही नहीं खाधी जांदी, किद्दां गालवा किद्दां गालवा मार। एंड च मेरे कोल बस यही बचिया, मेरी दी मेरी दी वजह मेरा घर वाला मेरी सास सौरा आ, दुगले इन्होंने मेनू जीण ही नहीं दिता। मैं बड़ी कोशिश कीती कि मैं जिया मैं जिया मैं जिया, मैं अपने बच्चे पाल लवा, मैं दी हर एक गलती हर एक चीज नू एक एक्सेप्ट करती रही, पर वह वधदे जा रहे आ। उन्हां नू बर्दाश्त ही नहीं हुंदा कि मैं सही सलामत किदां वसन नहीं आ, मैं क्यों वसन नहीं आ, है ना, मैं क्यों रहन नहीं आ। उन्हां नू बर्दाश्त ही नहीं हुंदा, वह बर्दाश्त ही नहीं कर सकते। इन्ना मैं ट्राई किया, इन्ना कुछ सहन तो बाद विच भी कि चल यार मेरा जे मेरिया भूआ का कोई स्यापा वा मेरा की कसूर, सारी दुनिया ने सानू सजा दिती।
ਪਹਿਲਾਂ ਉੱਤੇ ਦਿੰਦੇ ਰਹੇ, ਹੁਣ ਇੱਥੇ ਦੇ ਜਾਂਦੇ। ਬਸ ਸਾਨੂੰ ਪਾਗਲ ਕਰ ਦਿੱਤਾ। ਮੈਂ ਇੰਨੀ ਕੋਸ਼ਿਸ਼ ਕੀਤੀ, ਉਹਦੇ ਤਾਨੇ ਮੇਣੇ ਮੁੱਕਦੇ ਹੀ ਨਹੀਂ ਗਏ। ਉਹ ਜਨਾਨੀ ਦੇ ਤਾਨੇ ਮੇਣੇ ਮੁੱਕਦੇ ਹੀ ਨਹੀਂ। ਰੋਜ਼ ਨਵਾਂ ਸੱਪ ਕੱਢ ਲੈਂਦੀ, ਕਦੀ ਕਿਸੇ ਨੂੰ ਫੋਨ ਕਰੂਗੀ, ਕਦੀ ਕਿਸੇ ਨੂੰ ਫੋਨ ਕਰੂਗੀ, ਮੇਰੇ ਬਾਰੇ ਕੁਛ ਨਾ ਕੁਛ ਲੋਕਾਂ ਨੂੰ ਬੋਲੀ ਜਾਊਗੀ। ਪਤਾ ਲੱਗਣਾ ਚਾਹੀਦਾ, ਪਤਾ ਲੱਗਣਾ ਚਾਹੀਦਾ। ਮੈਂ ਰੀਅਲ 'ਚ ਬਹੁਤ ਦੁਖੀ ਹਾਂ। ਵੀਡੀਓ ਤੁਸੀਂ ਸਾਰਿਆਂ ਨੇ ਦੇਖ ਹੀ ਲਈ, ਇਸ ਵਿੱਚ ਤੁਸੀਂ ਸੁਣ ਲਿਆ ਕੀ ਕਹਿ ਰਹੀ ਹੈ ਮਨਦੀਪ ਕੌਰ। ਹੁਣ ਇਹ ਵੀਡੀਓ ਤੋਂ ਬਾਅਦ ਪਤਾ ਲੱਗਦਾ ਵੀ, ਜਦੋਂ ਕਿ ਮੈਂ ਹੁਣ ਸਰਚ ਕੀਤੀ ਹੈ, ਪਤਾ ਲੱਗਿਆ ਵੀ ਮਨਦੀਪ ਕੌਰ ਨੇ ਇਹ ਵੀਡੀਓ 1 ਤਰੀਕ ਨੂੰ ਸ਼ੂਟ ਕੀਤੀ ਸੀ ਅਤੇ ਲਗਭਗ 1 ਤਰੀਕ ਨੂੰ ਇਹਦੀ ਡੈਥ ਹੋ ਚੁੱਕੀ ਸੀ। ਇਹ ਵੀਡੀਓ ਬਾਅਦ ਦੇ ਵਿੱਚ ਪਬਲਿਸ਼ ਹੋਈਆਂ ਨੇ, ਬਾਅਦ ਦੇ ਵਿੱਚ ਸਾਹਮਣੇ ਆਈਆਂ ਨੇ। ਕੀ ਕਾਰਨ ਬਣ ਗਏ ਸੀ ਕਿ ਆਪਦੇ ਪਿੱਛੇ 2 ਤੋਂ 4 ਸਾਲਾਂ ਦੀ 2 ਬੇਟੀਆਂ ਛੱਡ ਗਈ ਆਪਦੀਆਂ? ਇਸ ਦਾ ਤੁਸੀਂ ਬਹੁਤਿਆਂ ਨੇ ਵੀਡੀਓ ਦੇਖੀ ਹੋਣੀ ਹੈ, ਕਿੰਨਾ ਲੋਅ ਫੀਲ ਕਰ ਰਹੀ ਹੈ, ਕਿੰਨਾ ਉਹ ਮੈਂਟਲੀ ਡਿਸਟਰਬ ਲੱਗ ਰਹੀ ਹੈ ਨਾ। ਮੈਂਟਲੀ ਡਿਸਟਰਬ ਹੋਣ ਪਿੱਛੇ ਆਪਾਂ ਬਾਕੀ ਵੀਡੀਓ ਵੀ ਦੇਖਦੇ ਹਾਂ ਕਿ ਉਹਦੀ ਰੋਜ਼ ਕੁੱਟਮਾਰ ਕਿਵੇਂ ਹੁੰਦੀ ਸੀ, ਅਤੇ ਇਹਦੇ ਘਰ ਵਾਲਾ ਰਣਜੋਧ ਵੀਰ ਸੰਧੂ ਦੀ ਆਪਾਂ ਸੁਣਦੇ ਹਾਂ। ਰਣਜੋਧ ਵੀਰ ਸੰਧੂ ਕਹਿੰਦਾ ਵੀ ਸਾਡਾ ਇਹ ਬਹੁਤ ਟਾਈਮ ਤੋਂ ਚਲੋ ਕਲੇਸ਼ ਚੱਲ ਰਿਹਾ ਸੀਗਾ। ਅਸਲ ਦੇ ਵਿੱਚ ਉਹਦੇ ਦੱਸਣ ਮੁਤਾਬਕ, ਜਿਵੇਂ ਉਹ ਕਹਿੰਦਾ ਵੀ ਇਹ 5 ਸਾਲ ਪਹਿਲਾਂ ਵੀ ਇਹਨਾਂ ਦੇ ਮੇਰੇ 'ਤੇ ਕੇਸ ਕੀਤਾ ਸੀ, ਜਿਵੇਂ ਉਹ ਕੇਸ ਕਹਿ ਰਹੀ ਹੈ, ਕਹਿੰਦੀ ਵੀ ਮੈਂ ਕੇਸ ਕੀਤਾ ਸੀ, ਬਾਅਦ 'ਚ ਇਸੇ ਬੰਦੇ ਨੇ ਮੜਵਾ ਲਿਆ ਸੀਗਾ, ਮਿੰਨਤਾਂ ਕਰਦਾ ਸੀ ਮੇਰੀਆਂ। ਪਹਿਲਾਂ ਵੀ ਕੇਸ ਹੋਇਆ ਸੀਗਾ, ਕੇਸ ਇਹਨੇ ਵਾਪਸ ਕਰ ਲਿਆ ਸੀਗਾ। ਆਪਣੇ ਪੰਜਾਬੀਆਂ ਦੇ ਵਿੱਚ ਇੱਥੇ ਵੀ ਕੁੱਟਮਾਰ ਹੁੰਦੀ ਹੈ ਕਈ ਔਰਤਾਂ ਦੇ ਨਾਲ। ਹਰ 5 ਏਸ਼ੀਅਨ ਇੰਡੀਅਨ ਪੰਜਾਬਣਾਂ ਜਿੰਨੀਆਂ ਵੀ ਆਪਣੀਆਂ ਏਸ਼ੀਅਨ ਔਰਤਾਂ, ਹਰ 5 ਦੇ ਵਿੱਚੋਂ 3 ਦੇ ਨਾਲ ਕੁੱਟਮਾਰ ਹੁੰਦੀ ਆ। ਇਹ ਇੱਕ ਡਾਟਾ ਰਿਲੀਜ਼ ਕੀਤਾ ਸੀਗਾ, ਅਤੇ ਉਹਨਾਂ ਵਿੱਚੋਂ ਮਨਦੀਪ ਜਿਹੜੀ 8 ਸਾਲਾਂ ਤੋਂ ਇਹ ਸ਼ਹਿਰ ਹੀ ਸੀ, ਉਹ ਕਹਿੰਦਾ ਵੀ 5 ਸਾਲ ਪਹਿਲਾਂ ਜਦੋਂ ਕੇਸ ਕੀਤਾ ਸੀ, ਇਹਦੀਆਂ ਰਿਪੋਰਟਾਂ ਵੀ ਆਈਆਂ ਸੀ ਵੀ ਇਹ ਮੈਂਟਲੀ ਡਿਸਟਰਬ ਆ। ਅਤੇ ਇਸ ਭਾਈ ਮੈਨੂੰ ਐਂ ਦੱਸੋ ਵੀ ਜਦੋਂ ਪਰਿਵਾਰ ਦੇ ਵਿੱਚ ਕੋਈ ਬਿਮਾਰ ਹੋ ਜਾਂਦਾ, ਉਹਦਾ ਆਪਾਂ ਇਲਾਜ ਨਹੀਂ ਕਰਾਉਂਦੇ ਹੁੰਦੇ? ਮੰਨ ਲਓ ਬਿਮਾਰ ਸੀ, ਬਿਮਾਰ ਹੋਣ ਪਿੱਛੇ ਕਿਹੜੀਆਂ ਕਿਹੜੀਆਂ ਗੱਲਾਂ ਸੀ, ਆਹ ਦੂਜੀ ਵੀਡੀਓ ਮੈਂ ਲਾਉਣਾ। ਇਸ ਦੇ ਵਿੱਚ ਮਨਦੀਪ ਨਾਲ ਕੁੱਟਮਾਰ ਹੋ ਰਹੀ ਆ, ਅਤੇ ਕਿਰਪਾ ਕਰਕੇ ਜਵਾਕ ਨਾ ਦੇਖਣ ਇਹਨੂੰ, ਅਤੇ ਮੈਂ ਬਲਰ ਕਰ ਰਹੀ ਹਾਂ, ਹੈ ਨਾ, ਕਿਤੇ ਨਾ ਕਿਤੇ ਬਲਰ ਕੀਤੀ ਆ। ਇਹਦੇ ਵਿੱਚ ਇਹਨੂੰ ਕੁੱਟਮਾਰ ਹੋ ਰਹੀ ਆ, ਰਾਤ ਦੇ 9 ਵਜੇ ਤੋਂ ਬਾਅਦ ਆ ਕੇ ਕੁੱਟਦਾ, ਅਤੇ ਪਿੱਛੋਂ ਬੱਚਿਆਂ ਦੀਆਂ ਚੀਕਾਂ ਸੋ ਤੋਂ ਸੁਣੀਆਂ ਨਹੀਂ ਜਾਣੀਆਂ। ਵੀਡੀਓ ਸੁਣ ਲਓ, ਪਹਿਲਾਂ ਵੀਡੀਓ ਦੇਖਦੇ ਹਾਂ, ਇਹ ਕੁੱਟਮਾਰ ਦੀ ਵੀਡੀਓ ਮਨਦੀਪ ਨਾਲ। ਦੋ ਹਜ਼ਾਰ 2015 ਦੇ ਵਿੱਚ ਇਹਨਾਂ ਦਾ ਵਿਆਹ ਹੋਇਆ ਸੀ, ਇਹ ਬਿਜਨੌਰ ਇਲਾਕੇ ਦੇ ਯੂਪੀ ਦੇ, ਅਤੇ ਇਹਨਾਂ ਦਾ ਵਿਆਹ ਹੋਇਆ ਸੀਗਾ। ਇਹਦਾ ਪਿੰਡ ਨਾਲ ਦੇ ਪਿੰਡ ਬੜੀਆ ਵਿਆਹ ਹੋਇਆ ਸੀ 2015 ਦੇ ਵਿੱਚ। ਵਿਆਹ ਦੇ ਵੇਲੇ ਵੀ ਵਧੀਆ ਇਹਨਾਂ ਨੇ, ਮਾਂ ਪਿਓ ਨੇ ਕੁੜੀ ਦੇ ਨੇ ਵਧੀਆ ਪੈਸਾ ਲਾਇਆ, ਉਦੋਂ ਵੀ ਇਹਨਾਂ ਨੇ ਤੜਫੜ ਕੀਤੀ ਸੀ ਪੈਸੇ ਪਿੱਛੋਂ, ਫਿਰ ਵੀ ਪੈਸੇ ਦਿੱਤੇ। 1.5 ਸਾਲ ਬਾਅਦ ਇਹ ਲਗਭਗ, ਜਦੋਂ ਇਹ 2015 ਦੇ ਵਿੱਚ ਵਿਆਹ ਹੋਇਆ, 2018 ਦੇ ਵਿੱਚ ਇਹ ਅਮੈਰੀਕਾ ਚਲੇ ਗਏ, ਉਦੋਂ ਇੱਕ ਕੁੜੀ ਇੰਡੀਆ ਹੈਗੀ ਸੀਗੀ 1.5 ਸਾਲ ਦੀ। ਸਾਰੇ ਘਟਨਾਕ੍ਰਮ ਦੀ ਜਿਹੜੀ ਮੇਨ ਰੀਜਨ ਆ, ਉਹ ਕਹਿੰਦਾ ਸੀ ਵੀ ਇਹ ਕਹਿੰਦਾ ਤੇਰੇ ਕੁੜੀਆਂ ਨੇ, ਮੈਨੂੰ ਮੁੰਡਾ ਚਾਹੀਦਾ। ਉਹਦੀ ਰਿਕਾਰਡਿੰਗ ਆਪਾਂ ਸੁਣਦੇ ਹਾਂ ਵੀ ਕੀ ਕਹਿੰਦਾ ਸੀ ਰੋਜ਼ ਉਹ।
ਇਹ ਵੀਡੀਓ ਕਿਰਪਾ ਕਰਕੇ ਹੈੱਡਫੋਨ ਲਾ ਕੇ ਸੁਣਿਓ ਜਿਹੜੀ ਹੁਣ ਚੱਲੂਗੀ, ਕਿਉਂਕਿ ਇਹਦੇ ਵਿੱਚ ਗਾਲਾਂ ਸ਼ਰੇਆਮ ਕੱਢੀਆਂ ਉਹਨੇ ਅਤੇ ਆਪਾਂ ਸੁਣਨੀਆਂ, ਮੈਂ ਕਹਿੰਦਾ ਵੀ ਸਾਰੇ ਸੁਣਿਓ ਪਰ ਹੈੱਡਫੋਨ ਲਾ ਲਿਓ ਕਿਰਪਾ ਕਰਕੇ, ਬੱਚੇ ਨਾ ਸੁਣਨ। ਇਹ ਕਹਿੰਦਾ ਵੀ ਤੇਰੇ ਕੁੜੀਆਂ ਨੇ, ਕਿਹਾ ਜਾਂਦਾ ਵੀ ਮਨਦੀਪ ਕੌਰ ਹੁਣ ਵੀ ਸ਼ਾਇਦ ਪ੍ਰੈਗਨੈਂਟ ਸੀ, ਪਰ ਇਹ ਤੇਰੇ ਮੈਂ ਪੱਕੇ ਤੌਰ 'ਤੇ ਸ਼ੋਰ ਨਹੀਂ, ਪਰ ਦੋ ਕੁੜੀਆਂ ਉਹਦੇ ਆਲਰੇਡੀ ਹੋ ਚੁੱਕੀਆਂ ਸੀ, ਇੱਕ ਕੁੜੀ ਉਹਦੇ ਇੰਡੀਆ ਹੋ ਚੁੱਕੀ ਸੀ, ਦੂਜੀ ਕੁੜੀ ਅਮੈਰੀਕਾ ਹੋ ਕੇ ਹੋ ਗਈ ਸੀ। ਇਹ ਕਹਿੰਦਾ ਵੀ ਤੂੰ ਮੁੰਡਾ ਨਹੀਂ ਦੇ ਸਕਦੀ, ਜਿਹੜਾ ਕਿ ਅੱਜ ਕੱਲ੍ਹ ਸਾਰੇ, ਮੈਂ ਪਿਛਲੀ ਵੀਡੀਓ ਵੀ ਪਾਈ ਸੀ ਵੀ ਵੀ ਇਹ ਸਭ ਤੋਂ ਵੱਡਾ ਰੀਜ਼ਨ ਆ ਵੀ ਇਹਨਾਂ ਨੂੰ ਅਜੇ ਤੱਕ ਬੁੜੀਆਂ ਨੂੰ, ਸੱਸਾਂ ਨੂੰ ਇਹ ਨਹੀਂ ਪਤਾ ਜਾਂ ਮੁੰਡਿਆਂ ਨੂੰ ਵੀ ਜਿਹੜਾ ਮੁੰਡੇ ਅਤੇ ਕੁੜੀ ਹੋਣਾ ਇਹ ਬੰਦੇ 'ਤੇ ਨਿਰਭਰ ਹੁੰਦਾ, ਨਾ ਕਿ ਔਰਤ 'ਤੇ। ਔਰਤ ਦਾ ਕੋਈ ਕਸੂਰ ਨਹੀਂ, ਲਿੰਗ ਦਾ ਬੰਦੇ 'ਤੇ ਨਿਰਭਰ ਹੁੰਦਾ। ਜੇ ਮੇਰੇ ਧੀ ਘਰੇ ਧੀ ਹੋਈ ਆ ਜਾਂ ਮੁੰਡਾ ਹੋਇਆ, ਉਹ ਮੇਰੇ 'ਤੇ ਨਿਰਭਰ ਕਰੂਗਾ, ਮੇਰਾ ਉਹਦੇ 'ਚ, ਮੈਂ ਹੱਕਦਾਰ ਹਾਂ ਜ਼ਿਆਦਾਤਰ ਲਿੰਗ ਦੇ ਵਿੱਚ। ਪਰ ਇਹਦੇ ਵਿੱਚ ਉਸ ਨੂੰ ਦੋਸ਼ ਦਿੱਤਾ ਗਿਆ, ਦੂਜੀ ਕੁੜੀ ਉੱਥੇ ਜਾ ਕੇ ਹੋਈ, ਉਹ ਤੋਂ ਬਾਅਦ ਇਹ ਬੰਦਾ ਤੰਗ ਕਰਨ ਲੱਗ ਗਿਆ ਬਹੁਤ ਜ਼ਿਆਦਾ। ਕਹਿੰਦਾ ਸੀ ਵੀ ਚਲੋ ਜਿਵੇਂ ਕੁੜੀ ਦੱਸਦੇ ਵੀ ਇਹਦੇ ਨਾਲ ਕਦੇ ਕਿਸੇ ਨਾਲ ਰਿਲੇਸ਼ਨ, ਕਦੇ ਕਿਸੇ ਨਾਲ ਰਿਲੇਸ਼ਨ। ਇੱਕ ਵਾਰ ਇਹਨੂੰ ਟਰੱਕ ਦੇ ਵਿੱਚ ਵੀ ਬੰਦ ਕਰ ਦਿੰਦਾ ਇਹ 4-5 ਦਿਨਾਂ ਲਈ, ਪਿੱਛੇ ਬੱਚੇ ਛੋਟੇ ਛੋਟੇ। ਹੁਣ ਉਹ ਤੋਂ ਬਾਅਦ ਕੀ ਕਰਦਾ ਇਹ ਵੀ ਬੰਦਾ, ਕੇਸ ਵੀ ਹੋ ਜਾਂਦਾ, ਲੜਾਈ ਝਗੜਾ ਵੱਧਦਾ ਜਾਂਦਾ ਵੱਧਦਾ ਜਾਂਦਾ। ਅਤੇ ਜਿਵੇਂ ਸੱਸ ਦੀਆਂ ਰਿਕਾਰਡਿੰਗ, ਆਪਾਂ ਸੱਸ ਦਾ ਨਾਂ ਕੀ ਬੋਲਣਾ, ਹੈ ਨਾ, ਸੱਸ ਦੀ ਰਿਕਾਰਡਿੰਗ ਸੁਣ ਲਓ ਸੱਸ ਕੀ ਕਹਿੰਦੀ ਆ। ਉੱਥੇ ਇਹ ਸੀਗਾ ਵੀ ਆਪਸ 'ਚ ਚਲੋ ਕਲੇਸ਼, ਚਲੋ ਨੂੰਹ ਸੱਸ 'ਚ ਮਾੜਾ ਮੋਟਾ, ਪਰ ਇੱਥੇ ਲੈਂਗੁਏਜ ਦੇਖੋ ਸੱਸ ਦੀ, ਤੁਸੀਂ ਕਿਸ ਤਰੀਕੇ ਨਾਲ ਉਹਦੀ ਨੂੰਹ ਨੂੰ ਬੋਲਦੀ ਆ। ਯਾਰ ਲੜਾਈ ਕਿਹਦੇ ਘਰੇ ਨਹੀਂ ਹੁੰਦੀ, ਸਾਰੇ ਘਰੇ ਹੁੰਦੀ ਆ ਮਾੜੀ ਮੋਟੀ ਬੋਲਚਾਲ, ਬਟ ਲੈਂਗੁਏਜ ਦੇਖੋ ਤੁਸੀਂ ਇਹਦੀ ਸੱਸ ਦੀ, ਕਿ ਜਦੋਂ ਤੂੰ ਘਰੇ ਪੈਸੇ ਭੇਜਦੀ ਆ ਤਾਂ ਮਿੰਟ 'ਚ ਕੁੱਤੀਏ ਤੋਂ ਬਿਨਾਂ ਨਹੀਂ ਬੋਲਦੀ ਇਹਨੂੰ, ਵੀ ਸਾਡੇ ਘਰੇ ਭੇਜਣ ਵੇਲੇ ਤੈਨੂੰ ਐਂ ਹੋ ਜਾਂਦਾ, ਮੌਤ ਪੈ ਜਾਂਦੀ ਆ। ਆਪਾਂ ਪਹਿਲਾਂ ਰਿਕਾਰਡਿੰਗ ਸੁਣਦੇ ਹਾਂ, ਫਿਰ ਆਪਾਂ ਗੱਲਬਾਤ ਕਰਦੇ ਹਾਂ। ਕੁੱਤੀਏ, ਜਿਹੜੇ ਤੂੰ 35 ਲੱਖ ਕਰਜ਼ੇ ਦੱਸਦੀ ਆ, ਇਹ ਸਾਨੂੰ ਪੈਸੇ ਘੱਲਦਾ ਕੰਜਰ ਗਿਆ, ਤੇਰਾ ਢਿੱਡ ਨਹੀਂ ਭਰਦਾ, ਤੇਰਾ ਢਿੱਡ ਉਦਣ ਭਰਨਾ ਜਿੱਦਣ ਤੇਰੇ ਪਿਛਲਿਆਂ ਦੇਣ ਲੱਗਾ। ਕੁੱਤੇ ਵਾਲਾ ਬਕਵਾਸ ਜਿਹੜਾ ਨਾ ਇਹ ਨਾ ਕਰ, ਪੈਸਿਆਂ ਦੀਆਂ ਰਸੀਦਾਂ ਉਹਦੀਆਂ ਬੈਂਕ ਦੀਆਂ ਹੈਗੀਆਂ, ਤੂੰ ਆਹਨੀ ਆ ਮੰਮੀ ਜੀ ਘੱਲਦਾ ਨੀ ਗਾ ਕੰਜਰ ਗਿਆ, ਮੇਰਾ ਨਾਂ ਨਾ ਲਿਆ ਕਰ ਬਕਵਾਸ ਕਰਨ ਲੱਗੀ। ਕੁੱਤੀਏ, ਤੁਸੀਂ ਤੇ ਹੈ ਕੁੱਤੀਆਂ ਦਾ ਰਵਾ। ਅਕੋਰਡਿੰਗ ਤੁਸੀਂ ਸੁਣ ਲਈ, ਇਹ ਇਹਦੀ ਸੱਸ ਦੀ ਲੈਂਗੁਏਜ ਸੀਗੀ। ਹੁਣ ਇਹ ਕਿਹਾ ਗਿਆ ਸੀ ਵੀ ਜਾਂ ਤਾਂ ਇਹਦੇ ਪਿਓ ਨੂੰ, ਕੁੜੀ ਨੂੰ ਜਾਂ ਤਾਂ 50 ਲੱਖ ਦੇ ਦੇ ਜਾਂ ਕੁੜੀ ਨੂੰ ਕਹਿੰਦੇ ਤਲਾਕ ਦੇ ਦੇ। ਅਤੇ ਮਨਦੀਪ ਨੇ ਆਪਦੇ ਘਰ ਬਚਾਉਣ ਦੇ ਲਈ 8 ਸਾਲ ਕੁੱਟ ਖਾਧੀ। ਜਿਹੜੀ ਮੈਂ ਅਗਲੀ ਆਡੀਓ ਲਾਉਣ ਲੱਗਿਆ, ਇਹ ਕਿਤੇ ਨਾ ਕਿਤੇ ਉਹਦੇ ਘਰ ਵਾਲੇ ਦੀਆਂ ਨੇ। ਇਹ ਵੀ ਬਹੁਤ ਜ਼ਿਆਦਾ ਗੰਦੀਆਂ ਗਾਲਾਂ, ਬਹੁਤ ਜ਼ਿਆਦਾ ਹੱਦ ਤੋਂ ਵੱਧ ਟੌਰਚਰ, ਹੈ ਨਾ, ਸੁਣਿਆ ਵੀ ਨਹੀਂ ਜਾਂਦਾ ਯਾਰ ਮੈਥੋਂ ਤਾਂ। ਅਤੇ ਤੁਸੀਂ ਸੁਣ ਲਓ, ਮੈਂ ਲਾ ਦਿੰਦਾ। ਇਹ ਸਾਰਾ ਕੁਝ ਸਹਿੰਦੇ ਸਹਿੰਦੇ ਆਖਿਰਕਾਰ 1 ਅਗਸਤ 2022 ਆਉਂਦਾ, ਵੀਡੀਓ ਸ਼ੂਟ ਕਰਦੀ ਆ ਲਾਸਟ ਆਪਦੀ। ਇੰਨਾ ਲੋਅ ਫੀਲ ਕਰ ਰਹੀ, ਤੁਹਾਨੂੰ ਪਤਾ ਹੀ ਆ ਵੀ ਕੋਈ ਡਿਸੀਜਨ ਨਹੀਂ ਲੈ ਸਕੀ।
ਆਪਦੇ ਜਵਾਕਾਂ ਦੇ ਸਾਹਮਣੇ ਉਹ ਫਾਹਾ ਲੈਂਦੀ ਆ ਦੋਨੇ ਧੀਆਂ ਉਹਦੀਆਂ ਧੀਆਂ ਇਹਦੇ ਪਿਓ ਦੇ ਦੱਸਣ ਮੁਤਾਬਕ ਉਹ ਕਹਿੰਦਾ ਵੀ ਮੈਨੂੰ ਮੇਰੀ ਘਰ ਵਾਲੀ ਫੋਨ ਕਰਦੀ ਆ ਮਨਦੀਪ ਰਣਜੋਤ ਕਹਿੰਦਾ ਵੀ ਮੈਨੂੰ ਫੋਨ ਕਰਦੀ ਆ ਕਹਿੰਦੀ ਵੀ ਅੱਜ ਮੈਂ ਤੈਨੂੰ ਦੱਸੂੰਗੀ ਕਹਿੰਦਾ ਮੈਂ ਵੀ ਡਰ ਜੇ ਗਿਆ ਵੀ ਕੀ ਹੋਊਗਾ ਕਹਿੰਦਾ ਉਹ ਤੋਂ ਬਾਅਦ ਮੇਰੀ ਵੱਡੀ ਕੁੜੀ ਮੈਨੂੰ ਫੋਨ ਕਰਦੀ ਆ ਉਹ ਬਹੁਤ ਡਰੀ ਹੋਈ ਸੀ ਅਤੇ ਉਹ ਵੀਡੀਓ ਕਾਲ 'ਤੇ ਦਿਖਾਉਂਦੀ ਆ ਵੀ ਮਨਦੀਪ ਕੌਰ ਲਮਕ ਰਹੀ ਆ ਫਾਹਾ ਲਿਆ ਹੋਇਆ ਕਹਿੰਦਾ ਮੈਂ ਤਾਂ ਬਾਹਰ ਸੀਗਾ ਅਤੇ ਮੈਂ ਆਪਦੇ ਦੋਸਤ ਨੂੰ ਫੋਨ ਕੀਤਾ ਦੋਸਤ ਕਹਿੰਦਾ ਵੀ ਹਸਪਤਾਲ 'ਚ ਉਹ ਤੋਂ ਬਾਅਦ ਪੁਲਿਸ ਨੂੰ ਫੋਨ ਕੀਤਾ ਗਿਆ ਪੁਲਿਸ ਕਹਿੰਦੀ ਵੀ ਹਸਪਤਾਲ 'ਚ ਆ ਜਾਓ ਹਸਪਤਾਲ 'ਚ ਜਾ ਕੇ ਇਹਦੀ ਮੌਤ ਹੋਈ ਆ ਦੱਸਣ ਮੁਤਾਬਕ ਜਦਕਿ ਅਸਲ ਦੇ ਵਿੱਚ 1 ਤਰੀਕ ਨੂੰ ਮੌਤ ਹੋ ਗਈ ਅਤੇ ਬਾਹਰ ਦੀ ਬਾਰੀ ਰਫਾ ਦਫਾ ਕਰਤਾ ਕੋਈ ਪੋਸਟਮਾਰਟਮ ਕੁਛ ਨਹੀਂ ਹੋਇਆ ਕੁਛ ਨਹੀਂ ਪਤਾ ਲੱਗਿਆ ਉਹ ਤੋਂ ਬਾਅਦ ਜਦੋਂ ਲੋਕਾਂ 'ਚ ਇਹ ਵੀਡੀਓ ਆਈ ਲੋਕ ਇਹਦੇ ਗੇਟ ਦੇ ਅੱਗੇ ਗਏ ਲੋਕਾਂ ਨੇ ਜਸਟਿਸ ਫੋਰ ਮਨਦੀਪ ਬੋਲਿਆ ਸਾਰੀ ਕਮਿਊਨਿਟੀ ਇਕੱਠੀ ਹੋਈ ਪਰ ਉਦੋਂ ਤੱਕ ਦੇਰ ਹੋ ਗਈ ਸੀ ਬਹੁਤ ਜ਼ਿਆਦਾ ਉਹ ਤੋਂ ਬਾਅਦ ਰਫਾ ਦਫਾ ਕੇਸ ਅੱਜ ਕਿੱਥੇ ਖੜ੍ਹਾ ਵਿੱਚ ਇਹਦੇ ਮਾਂ ਬਾਪ ਨੇ ਇੰਡੀਆ ਦੇ ਵਿੱਚ ਰਣਜੋਤ ਦੇ ਮਾਂ ਬਾਪ ਅਤੇ ਪਰਿਵਾਰ 'ਤੇ FIR ਹੋ ਗਈ ਸੀਗੀ ਮੇਰੇ ਖਿਆਲ 'ਚ ਅਸਲੀ ਵਿਕਟਮ ਜਿਹੜੇ ਅਸਲੀ ਜਿਹੜੀ ਮਨਦੀਪ ਕੌਰ ਦਾ ਦੋਸ਼ੀ ਉਹ ਹੋਰ ਆ ਕੋਈ ਸ਼ਾਇਦ ਚਲੋ ਤਾਂ FIR ਹੋ ਗਈ ਪਰਿਵਾਰ 'ਤੇ ਕਿਉਂਕਿ ਪਰਿਵਾਰ ਵੱਲੋਂ ਉੱਧਰੋਂ ਵੀ ਟੋਰਚਰ ਹੁੰਦਾ ਸੀ ਪਰ ਅਸਲੀ ਮੁਜਰਮ ਹਜੇ ਵੀ ਬਾਹਰ ਆ ਉਹ ਤੋਂ ਬਾਅਦ 17 ਤਰੀਕ ਨੂੰ 30,000 ਸਿਗਨੇਚਰ ਹੋਏ ਇਸ ਦੇ ਜਸਟਿਸ ਲਈ ਉਹ ਤੋਂ ਬਾਅਦ ਕਿਹਨੇ ਯਾਦ ਰੱਖਣਾ ਅੱਜ ਮਨਦੀਪ ਕੌਰ ਕਿਸੇ ਨੂੰ ਨਹੀਂ ਯਾਦ ਹੈਗੀ ਮੈਂ ਪੋਸਟ ਪਾਈ ਸੀ ਫੇਸਬੁੱਕ 'ਤੇ ਮੈਂ ਦਾ ਕੌਰ ਮੂਵਮੈਂਟ ਪੇਜ ਨੂੰ ਵੀ ਭੇਜਿਆ ਸੀ ਵੀ ਮੇਰੀ ਹੈਲਪ ਕਰ ਦਿਓ ਪਰ ਉਹਨਾਂ ਨੇ ਆਲਰੇਡੀ ਆਪਾਂ ਉਹਨਾਂ ਦੀ ਵੀਡੀਓ ਯੂਜ਼ ਕੀਤੀਆਂ ਨੇ ਸੋ ਜੇ ਉਹ ਸੁਣ ਰਹੇ ਨੇ ਵੀਡੀਓ ਕਿਤੇ ਨਾ ਕਿਤੇ ਕੋਈ ਕਾਪੀਰਾਈਟ ਨਾ ਭੇਜਣ ਮੈਨੂੰ ਅਤੇ ਦਾ ਕੌਰ ਮੂਵਮੈਂਟ ਇੱਦਾਂ ਦਾ ਪੇਜ ਆ ਇੰਸਟਾਗ੍ਰਾਮ 'ਤੇ ਜਿਹੜੇ ਕੇਸ ਐਫਰਟ ਲਈ ਜਿਹੜੇ ਕਿ ਵੂਮੈਨ ਜਿਹੜੀ ਔਰਤ ਨਾਲ ਅਬਿਊਸ ਹੁੰਦਾ ਮੈਂਟਲ ਟੋਰਚਰ ਹੁੰਦਾ ਜਿਵੇਂ ਕਿ ਕਲਾ ਜੋਟੀ ਆਪਾਂ ਕਲੀ ਜੋਟਾ ਮੂਵੀ 'ਚ ਦੇਖਿਆ ਨਾ ਵੀ ਔਰਤ ਨਾਲ ਬੇਸ਼ੱਕ ਬੰਦੇ ਨਾਲ ਵੀ ਹੁੰਦਾ ਹੋਵੇ ਪਰ ਇੱਥੇ ਔਰਤ ਵਿਕਟਮ ਸੀਗੀ ਅਤੇ ਮਨਦੀਪ ਕੌਰ ਆਖਿਰਕਾਰ ਉਹਨੂੰ ਇਨਸਾਫ਼ ਨਹੀਂ ਮਿਲਿਆ ਉਹ ਇੱਦਾਂ ਹੀ ਆਪਦੇ ਬੱਚੇ ਛੱਡ ਗਈ ਬੱਚਿਆਂ ਦੀ ਕਸਟਡੀ ਪਿਓ ਕੋਲ ਆ ਮਾਂ ਪਿੱਛੋਂ ਦਾਦਾ ਦੀ ਨੇ ਬਥੇਰਾ ਕਿਹਾ ਵੀ ਸਾਡੇ ਕੋਲ ਭੇਜ ਦਿਓ ਸੋਰੀ ਨਾਨਾ ਨਾਨੀ ਨੇ ਬੱਚੇ ਪਿਓ ਕੋਲ ਨੇ ਮੈਂ ਪੋਸਟ ਪਾਈ ਸੀ ਆਨੈਸਟਲੀ ਮੈਂ ਜਦੋਂ ਕੋਈ ਪੋਸਟ ਪਾਉਂਦਾ ਨਾ ਮੈਨੂੰ ਮੈਸੇਜ ਆ ਜਾਂਦੇ ਨੇ ਵੀ ਸਾਨੂੰ ਇਸ ਕੇਸ ਦਾ ਪਤਾ ਸਾਨੂੰ ਇਸ ਕੇਸ ਦਾ ਪਤਾ ਮਨਦੀਪ ਕੌਰ ਦਾ ਉਹ ਕੇਸ ਪਹਿਲਾ ਕੇਸ ਆ ਜਿਹਦੇ ਵਿੱਚ ਅਜੇ ਤੱਕ ਉਹਨੂੰ ਇੱਕ ਵੀ ਮੈਸੇਜ ਨਹੀਂ ਆਇਆ ਮੈਨੂੰ 2 ਦਿਨ ਹੋ ਗਏ ਪੋਸਟ ਪਾਈ ਨੂੰ ਵੀ ਸਾਨੂੰ ਇਸ ਕੇਸ ਬਾਰੇ ਕੁਛ ਵੀ ਪਤਾ ਮੈਨੂੰ ਜਿੰਨਾ ਕੁ ਪਤਾ ਸੀ ਮੈਂ ਆਪਦੇ ਬਿਹਾਫ 'ਤੇ ਬੋਲਤਾ ਬਾਈ ਇਹ ਕੇਸ ਅੱਜ ਬੰਦ ਹੋ ਚੁੱਕਿਆ ਆਲਮੋਸਟ ਕੋਈ ਇਹਦੇ ਬਾਰੇ ਹੁਣ ਬੋਲ ਨਹੀਂ ਰਿਹਾ ਅਤੇ ਇੱਦਾਂ ਦੀਆਂ ਪਤਾ ਨਹੀਂ ਕਿੰਨੀਆਂ ਕੁੜੀਆਂ ਸ਼ਿਕਾਰ ਨੇ ਮਨਦੀਪ ਸੱਗੀ .com ਇੱਕ ਸੱਗੀ ਲਾ ਫਰਮ ਮੇਰਾ ਦੋਸਤ ਆ ਬਹੁਤ ਵਧੀਆ ਹੁਣ ਉਹਦੇ ਨਾਲ ਮੈਂ ਵੀਡੀਓ ਕੀਤੀ ਸੀਗੀ ਉਹ ਕਹਿੰਦਾ ਸਭ ਤੋਂ ਵੱਧ ਘਰੇਲੂ ਝਗੜੇ ਆਪਣੇ ਪੰਜਾਬੀਆਂ 'ਚ ਜ਼ਿਆਦਾਤਰ ਕਿਉਂਕਿ ਜ਼ਿਆਦਾਤਰ ਜੇ ਆਪਣੇ ਪੰਜਾਬੀ 'ਚ ਕੋਈ ਹੈਗੀ ਗੱਲਬਾਤ ਉਹ ਘਰੇਲੂ ਝਗੜੇ ਜਿੱਥੇ ਔਰਤਾਂ ਕੁੱਟਮਾਰ ਖਾਈ ਜਾਂਦੀਆਂ ਨੇ ਹੁਣ ਬਹੁਤੇ ਕਹਿੰਦੇ ਨੇ ਤਲਾਕ ਲੈ ਲੈਂਦੇ ਅਗਲੀ ਸਟੋਰੀ ਲੈ ਕੇ ਆਊਂਗਾ ਜਦੋਂ ਇੱਕ ਪਾਕਿਸਤਾਨੀ ਕੁੜੀ ਤਲਾਕ ਲੈ ਲੈਂਦੀ ਆ ਪਰ ਤਲਾਕ ਲੈਣ ਤੋਂ ਬਾਅਦ ਵੀ ਉਹਦੇ ਘਰ ਵਾਲਾ 14 ਘੰਟਿਆਂ ਦੀ ਡਰਾਈਵ ਕਰਕੇ ਉਹਨੂੰ ਉਹਦੀ ਅਪਾਰਟਮੈਂਟ ਸ਼ਿਕਾਗੋ ਆ ਕੇ ਮਾਰਦਾ ਸੋ ਤਲਾਕ ਲੈਣਾ ਵੀ ਇੱਕ ਹੱਲ ਨਹੀਂ ਕਿਉਂਕਿ ਤਲਾਕ ਤੋਂ ਬਾਅਦ ਵੀ ਤੁਹਾਡੀ ਜ਼ਿੰਦਗੀ ਛੁੱਟਦੀ ਨਹੀਂ ਤੁਹਾਡਾ ਗੁਨਾਹ ਇਹ ਆ ਵੀ ਤੁਸੀਂ ਔਰਤ ਹੋ ਦੈਟਸ ਇਟ ਇਹ ਗੁਨਾਹ ਇਸ ਸਮਾਜ ਦੇ ਵਿੱਚ ਇੱਦਾਂ ਹੀ ਰਹਿਣਾ ਬਹੁਤ ਮੇਰੀਆਂ ਭੈਣਾਂ ਇਸ ਚੀਜ਼ ਵਿੱਚੋਂ ਲੰਘ ਰਹੀਆਂ ਨੇ ਮੈਨੂੰ ਨਹੀਂ ਪਤਾ ਕੀ ਹੱਲ ਆ ਜੇ ਤੁਹਾਨੂੰ ਲੱਗਦਾ ਤੁਸੀਂ ਆਪਦੀ ਕੋਈ ਚੀਜ਼ ਸ਼ੇਅਰ ਕਰਨੀ ਆ ਤੁਸੀਂ ਗੂਗਲ 'ਤੇ ਜਾ ਕੇ ਮੈਂਟਲ ਹਰਾਸ਼ਮੈਂਟ ਲਿਖ ਸਕਦੇ ਹੋ ਲੋਕਲ ਫੋਨ ਨੰਬਰ ਆ ਜਾਊਗਾ ਤੁਸੀਂ ਉਹ 'ਤੇ ਕੰਪਲੇਂਟ ਕਰ ਸਕਦੇ ਹੋ ਜੇ ਕੋਈ ਮੇਰਾ ਵੀਰ ਵੀ ਹਰਾਸ਼ਮੈਂਟ ਦਾ ਸ਼ਿਕਾਰ ਆ ਉਹ ਵੀ ਕਿਤੇ ਨਾ ਕਿਤੇ ਕਰ ਸਕਦਾ ਇਕੱਲੀ ਔਰਤ ਨਹੀਂ ਬੰਦੇ ਵੀ ਸ਼ਿਕਾਰ ਨੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਜਸਟਿਸ ਫੋਰ ਮਨਦੀਪ ਮਨਦੀਪ ਨੂੰ ਜਲਦੀ ਇਨਸਾਫ ਮਿਲੇ ਆਪਾਂ ਲੱਗੇ ਹੋਏ ਹਾਂ ਅਤੇ ਮੈਂ ਆਪਦੇ ਵੱਲੋਂ ਵੀਡੀਓ ਪਾ ਤੀ ਅਤੇ ਇਹਦੇ ਸਭ ਤੋਂ ਵੱਡੀ ਤਰਾਸਦੀ ਇਸ ਗੱਲ ਦੀ ਆ ਵੀ ਇਹਦੇ ਘਰ ਵਾਲੇ ਦੀਆਂ ਇੰਟਰਵਿਊ ਲਈਆਂ ਜਾ ਰਹੀਆਂ ਨੇ ਵੱਡੇ ਵੱਡੇ ਸਾਰੇ ਚੈਨਲ ਪੰਜਾਬ ਦੇ ਵਿਊ ਫਟੋਰਨ ਲਈ ਸੋ ਸਾਨੂੰ ਪਤਾ ਵੀ ਉਹਨੂੰ ਟੋਰਚਰ ਕੀਤਾ ਗਿਆ ਸੀ ਕਿਤੇ ਨਾ ਕਿਤੇ ਮੈਂਟਲ ਅਬਿਊਸ ਹੋਇਆ ਸੀ ਅਤੇ ਬਸ ਦੈਟਸ ਇਟ ਇਹਦੇ ਵੱਲੋਂ ਇਹ ਵੀ ਕਿਹਾ ਗਿਆ ਵੀ ਜਿਹੜੀ ਤੁਸੀਂ ਅੱਗੇ ਪਿੱਛੋਂ ਚੱਕ ਕੇ ਵੀਡੀਓ ਲਾ ਦਿੰਦੇ ਹੋ ਪੂਰੀ ਵੀਡੀਓ ਕਿਉਂ ਨਹੀਂ ਲਾਉਂਦੇ ਇੱਕ ਵੀਡੀਓ ਦੇ ਵਿੱਚ ਕਿਉਂਕਿ ਲੜਾਈ ਦੇ ਵਿੱਚ ਉਹ ਮਨਦੀਪ ਵੀ ਬੋਲਦੀ ਆ ਹੈ ਨਾ ਇਹ ਵੀ ਬੋਲਦਾ ਬਹੁਤ ਥਾਂ 'ਤੇ ਮਨਦੀਪ ਵੀ ਲੜ ਰਹੀ ਆ ਉਹਦੇ ਨਾਲ ਕਈ ਵੀਡੀਓ ਮੈਂ ਦੇਖੀਆਂ ਨੇ ਹੋਰ ਪੇਜਾਂ 'ਤੇ ਮੈਂ ਚੱਕ ਨਹੀਂ ਸਕਦਾ ਕਿਉਂਕਿ ਪੇਜ ਕਾਪੀਰਾਈਟ ਭੇਜ ਦਿੰਦਾ ਹੋਰ ਪੇਜਾਂ 'ਤੇ ਵੀਡੀਓ ਜਿੱਥੇ ਮਨਦੀਪ ਉਹਦੇ ਨਾਲ ਜਿੱਦਾਂ ਲੜ ਰਹੀ ਆ ਮਤਲਬ ਬੋਲ ਰਹੀ ਆ ਅਤੇ ਬੰਦਾ ਜਿਵੇਂ ਉਹਦੇ ਨਿਸ਼ਾਨ ਸੀਗੇ ਕਿਤੇ ਨਾ ਕਿਤੇ ਇੰਨੇ ਇੱਕ ਥਾਂ 'ਤੇ ਇਹ ਵੀ ਕਹਿ ਰਿਹਾ ਮੈਂ ਵੀਡੀਓ ਲਾ ਦਿੰਦਾ ਇਹ ਕਹਿੰਦਾ ਵੀ ਜੇ ਤੂੰ ਮੇਰੇ ਮਾਰਿਆ ਤਾਂ ਮੇਰੇ ਵੀ ਨਿਸ਼ਾਨ ਪਿਆ ਹੋਇਆ ਪਰ ਉਸ ਨੂੰ ਡੀਪ ਸਲਾਹ ਕਰ ਕਿ ਨਾਲ ਰਹਿ ਕੇ 4-5 ਦਿਨ ਤੇਰਾ ਹਾਲ ਆ ਤੂੰ ਨਹੀਂ ਵੱਸ ਸਕਦੀ ਵੱਸਣ ਵਾਲ ਗਿਆ ਇੱਦਾਂ ਨਹੀਂ ਕਰਦੀਆਂ ਜੇ ਤੇਰੇ ਹੱਥ 'ਤੇ ਸੱਟ ਲੱਗਿਆ ਨਾ ਇੱਧਰ ਵਿੱਚ ਪਾੜਿਆ ਹੱਥ ਮੇਰਾ ਵੀ ਆ ਤੂੰ ਜ਼ਿਆਦੀਆਂ ਅੱਡੀ ਫੀਲਿੰਗ ਨਾ ਤੱਕੜੀ ਜਾ ਕਰ ਨਿਊਯੋਰਕ 'ਚ ਪਾਈ ਤਾਂ ਨਿਕਲਣਾ ਨਹੀਂ ਚਾਹੁੰਦੀ ਉੱਥੇ ਉਹ ਸਾਰੀਆਂ ਰੰਡੀਆਂ 4-5 ਰੱਖੀਆਂ ਤੂੰ ਉੱਥੇ ਉਹ ਸਾਰੀਆਂ ਰੰਡੀਆਂ 4-5 ਰੱਖੀਆਂ ਤੂੰ ਪੁੱਤ ਸੁਣ ਘਰੇ ਕਹਿ ਦੀਆਂ ਵੀਡੀਓ ਪਾਦੀਆਂ ਤੇ ਰਹਿਣਾ ਮੇਰੇ ਨਾਲ ਰਹੀ ਫਿਰ ਮੈਂ ਤਾਂ ਇੱਥੇ ਨਹੀਂ ਕਦਰ ਤੱਕ ਮੈਂਟਲੀ ਟੋਰਚਰ ਕੀਤਾ ਗਿਆ ਸੀ ਇਹਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਮਨਦੀਪ ਨੂੰ ਵੀ ਕਰੀ ਕੀ ਜਾਂਦੀ ਆ ਉਹ
ਦੱਸੋ ਸਾਰੀ ਤੁਸੀਂ ਗੱਲਬਾਤ ਸੁਣ ਲਈ। ਇਹ ਤੋਂ ਬਾਅਦ ਕਈ ਰੇਡੀਓ ਚੈਨਲ ਜਿਹੜੇ ਕਿ ਯੂਟਿਊਬ ਤੇ ਪਈਆਂ ਵੀਡੀਓ ਜਿਹੜੇ ਕਿ ਕੌਰ ਮੂਵਮੈਂਟ ਨੂੰ ਖਿਲਾਫ ਬੋਲੇ, ਬਹੁਤ ਬਹੁਤ ਖਿਲਾਫ ਬੋਲੇ ਉਹਨਾਂ ਦੇ, ਵੀ ਇਹਨਾਂ ਨੇ ਔਰਤਾਂ ਨੂੰ ਐਵੇਂ ਆਜ਼ਾਦੀ ਦੇ ਰੱਖੀ ਆ ਮਾੜੇ ਜਿਹੇ ਗੱਲ ਪਿੱਛੇ। ਉੱਥੇ ਤੁਸੀਂ ਹੋਰ ਦੇਖੋ ਤਰਾਸ ਦੀ, ਕਾਲਰ ਫੋਨ ਕਰਦੇ ਆ, ਹਾਂਜੀ ਤੁਸੀਂ ਇੱਕ ਕੇਸ ਪਿੱਛੇ ਹੁਣ ਬੰਦਿਆਂ ਨੂੰ ਐਂ ਕਰੋਗੇ, ਫਲਾਨਾ ਕਰੋਗੇ, ਤਾਂ ਵੀ ਇੰਨੀ ਜ਼ਿਆਦਾ ਦੁੱਖ ਦੀ ਗੱਲ ਆ ਵੀ ਐਡੇ ਐਡੇ ਚੈਨਲ ਰੇਡੀਓ ਦੇ ਜਿਹੜੇ ਕਿ ਇਸ ਚੀਜ਼ ਨੂੰ ਸਹੀ ਕਹਿ ਰਹੇ ਨੇ ਵੀ ਤੁਸੀਂ ਠੀਕ ਆ ਵੀ ਚਲੋ ਘਰ 'ਚ ਲੜਾਈ ਸੀਗੀ, ਤੁਸੀਂ ਉਹਨਾਂ ਦੀ ਪਰਸਨਲ ਵੀਡੀਓ ਪਾ ਰਹੇ ਹੋ, ਜੇ ਕਰ ਰਹੇ ਹੋ, ਸੱਸ ਨੂੰਹ ਦੀ ਲੜਾਈ ਤੁਸੀਂ ਦਿਖਾ ਰਹੇ ਹੋ, ਤੁਸੀਂ ਲੈਂਗੁਏਜ ਦੇਖੀ ਆ, ਤੁਹਾਡੀ ਭੈਣ ਨਾਲ ਹੋਇਆ ਹੋਵੇ ਤੁਹਾਨੂੰ ਫਿਰ ਪਤਾ ਲੱਗੇ, ਤੁਹਾਡੇ ਨਾਲ ਹੋਇਆ ਨਹੀਂ। ਠੀਕ ਆ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਧੰਨਵਾਦ। ਵੀਡੀਓ ਸ਼ੇਅਰ ਕਰ ਦਿਓ ਅਤੇ ਮਨਦੀਪ ਦਾ ਕੇਸ ਦੁਬਾਰੇ ਸਾਹਮਣੇ ਆਵੇ। ਮੈਂ ਆਪਦੇ ਵੱਲੋਂ ਕਰਤਾ, ਮੈਂ ਬਹੁਤ ਮਦਦ ਲਈ ਬੇਨਤੀ ਕੀਤੀ ਸੀ ਪਰ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਮੈਂ ਮੈਸੇਜ ਕੀਤੇ ਸਾਰਿਆਂ ਨੂੰ, ਮੈਂ ਆਪਦੇ ਵੱਲੋਂ ਜਿੰਨੀ ਕਰ ਸਰਚ ਮੈਂ ਪਾਤੀ ਵੀਡੀਓ।